गुड मॉर्निंग एवरी वन एंड वेलकम टू आवर चैनल माय लिए अप्पू व्लॉग्स। इस टाइम सवेर दे 11 बज रही है, 11:15 हो गए मतलब। तो मैं हूँ जा रही हूँ मम्मा नाल तहसील। तो सब तो पहला चलो माय लिए अप्पू नाल आप गुड मॉर्निंग कर लें। माय लिए बैठी इस वाले रूम च, देखो माय लिए से गुड मॉर्निंग, गुड मॉर्निंग, गुड मॉर्निंग माय लिए, गुड मॉर्निंग। माइली नू ना पता चल गया कि असीं जा रहे हैं, तो हुण ना सुती हुई सी आराम नाल। तो हुण इहनू इह है कि मैनू कितें इत्थे ना छड्ड जाण, बार बार ना इत्थे बैठी सानू बुला रही है। माइली जाना है, इहनू पता है इस टाइम कि जाना है, असीं जाण के देखो नखरे किवें करदी है। माइशू, माइशू चलो आओ। नहीं जाना माइली ने, नहीं जाना अज, अज नहीं जाना माइली ने। अप्पू, अप्पू ने खा ली है रोटी, तो हूँ कह रहे हैं कि लैके चलो मैनू घुमाण। रुक जा अप्पू, रोटी खा के जाऊंगे, आप रोटी खा के जाऊंगे, रोटी खा के। सवेर का ब्रेकफास्ट है आलू के परौंठे नाल चाह। हाँ जी मैं तो पाली है, मैं खाण लगी हाँ, तो फिर इन्हू लै जाऊंगी अप्पू। बुआ जी आ गए घर। प्रीति दे काजल है, ये आया साडा रोड रोलर। हुण मिलेगी अप्पू नू। अप्पू ने हुण डांस करना इहदे अगे पिछे। चलो जी बैठो बुआ जी, बैठ जा, चाय बनाऊंगी अभी मैं। जाना भी तूने कहीं। प्रीति ठेकेदार नहीं है हमारी, ठेकेदार नहीं है। देख कित्थे बैठाया इन्हू माइलिन। चलो ओ गिरिया गिरिया गिरिया, पानी लिया मैं हूं। तू कुछ और ना बोल दी हूं मुंह तो। अप्पू दे राग नहीं सुने अजे। हां जा बाहर नहीं जाना अप्पू, नहीं जाना उधर। ओ तो बस इन्हू तो यह है कि बस आके मिलो मेनू। ए हुण पता, ए हुण कह रहे है कि उन्हू नहीं मिलना। बस इन्हें इधर बह जाना, माइली तो बिच बह जाना इन्हें। बस उन्हें अद्धी भौंकी जाना उन्हें। किधर नू, किधर नू, बस बस। अज मैं सोच रही थी कि अप्पू माइली दी थोड़ी ब्रीफ स्टोरी शेयर कर देवां कि वो साडे कोल किवें आए। पहला तो है माइली, माइली हैगी है साड़ी 11 साल दी, मतलब उन्हें अगले साल 2022 मार्च च उन्हें 11 साल दी हो जाना कंप्लीट। तो वो साडे कोल आई सी, मतलब उहदा बर्थ साडे कोल ही होया सी। उहदी मदर सी साडे कोल टफी, टफी साडा फस्ट पैट है। तो उहदे नाल सानूं जिन्ना प्यार है वो असीं तुहानूं दस नहीं सकते। ते टफी साडे कोल आई सी 2007 च मार्च महीने, ते उहदा बर्थ है 15th of December 2006। हाँ जी कल उहदा बर्थडे है। ते सानू मतलब कि क्या दसीए कि कितनी ज़्यादा प्यारी सी वो, प्यारी है ते हमेशा रहेगी क्योंकि साडा फस्ट पेट है। ते बहुत ही ज़्यादा प्यारी बच्ची सी वो साडी, ते हुण भी असीं उहनूं याद करदे हां। ते इह नहीं है कि याद करदे हां ते आपां उदास होईए। हाँ उहदे नाल साडी बहुत सारी इदां दी मैमोरीज़ है जिहड़ियां कि सानूं बहुत ज़्यादा खुश कर दिंदियां, साडा मूड सही कर दिंदियां।
ਤੇ ਹਾਂ ਉਹਦੀ ਕਮੀ ਤਾਂ ਕਦੇ ਪੂਰੀ ਨਹੀਂ ਹੋਣੀ, ਨਾਲੇ ਕਿਸੇ ਨੇ ਵੀ ਉਹਦੀ ਕਮੀ ਪੂਰੀ ਨਹੀਂ ਕਰਨੀ। ਚਾਹੇ ਅਸੀਂ ਜਿਹੜਾ ਮਰਜ਼ੀ ਪੈਟ ਰੱਖ ਲਈਏ, ਉਹਦੇ ਨਾਲ ਜਿੰਨਾ ਮਰਜ਼ੀ ਪਿਆਰ ਕਰ ਲਈਏ, ਲੇਕਿਨ ਟਫੀ ਦੀ ਕਮੀ ਸਾਡੇ ਪਰਿਵਾਰ 'ਚ ਕਦੇ ਵੀ ਪੂਰੀ ਨਹੀਂ ਹੋਣੀ। ਟਫੀ ਇੱਕ ਪੋਮਰੈਨੀਅਨ ਡੋਗ ਸੀ ਅਤੇ ਉਹਦਾ ਕਲਰ ਵੀ ਸੇਮ ਮਾਈਲੀ ਵਰਗਾ ਹੀ ਸੀ, ਕ੍ਰੀਮ ਕਲਰ, ਅਤੇ ਉਹਦਾ ਨੋਜ਼ ਬਰਾਊਨ, ਆਈਜ਼ ਬਰਾਊਨ। ਮੈਂ ਕਾਫੀ ਸਾਰੇ ਡੋਗਸ ਦੇਖੇ ਆ ਪੋਮਰੈਨੀਅਨ ਬਰੀਡ ਦੇ, ਬਟ ਉਹਨਾਂ ਦੇ ਨੋਜ਼ ਜਿਹੜੇ ਉਹ ਬਲੈਕ ਹੁੰਦੇ ਆ, ਆਈਜ਼ ਵੀ ਬਲੈਕ ਹੁੰਦੀਆਂ। ਕੋਈ ਵੀ ਮੈਂ ਅੱਜ ਤੱਕ ਨਹੀਂ ਦੇਖਿਆ ਕੋਈ ਵੀ ਪੋਮਰੈਨੀਅਨ ਜਿਹੜਾ ਨੋਜ਼ ਵੀ ਬਰਾਊਨ ਹੋਵੇ ਅਤੇ ਨਾਲੇ ਆਈਜ਼ ਵੀ ਬਰਾਊਨ ਹੋਣ। ਅਤੇ ਬਹੁਤ ਜ਼ਿਆਦਾ ਸੋਹਣੀ ਸੀ, ਇੰਨੀ ਜ਼ਿਆਦਾ ਸੋਹਣੀ, ਉਹਨੂੰ ਤਾਂ ਨਜ਼ਰ ਹੀ ਲਗਾ ਦਿੰਦੇ ਸੀ ਸਾਰੇ ਜਣੇ। ਛੋਟੀ ਜਿਹੀ ਸੀ, ਮਾਈਲੀ ਜਿੰਨੀ ਹਾਈਟ ਸੀ ਉਹਦੀ, ਮਾਈਲੀ ਜਿੰਨੀ ਹੀ ਸੀਗੀ ਉਹ। ਅਤੇ ਮੈਂ ਉਹਦੀ ਸ਼ੇਅਰ ਕਰੂੰਗੀ ਪਿਕਸ ਤੁਹਾਡੇ ਨਾਲ ਕੱਲ੍ਹ ਨੂੰ, ਕੱਲ੍ਹ ਕਿਉਂਕਿ ਉਹਦਾ ਬਰਥਡੇ ਹੈ, ਅਤੇ ਕੱਲ੍ਹ ਨੂੰ ਉਹਦੇ ਨਾਲ ਉਹਦੀਆਂ ਪਿਕਸ ਸ਼ੇਅਰ ਕਰੂੰਗੀ। ਅਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਉਹ ਸਾਡੇ ਕੋਲ ਆਈ ਸੀ 2007 'ਚ ਮਾਰਚ ਮਹੀਨੇ, ਅਤੇ ਉਹ ਆਈ ਤਾਂ ਸਾਡੀ ਪੂਰੀ ਲਾਈਫ ਹੀ ਚੇਂਜ ਹੋ ਗਈ, ਬਿਲਕੁਲ ਚੇਂਜ ਹੋ ਗਈ ਉਹਦੇ ਆਉਣ ਨਾਲ ਸਾਡੀ ਲਾਈਫ। ਮਤਲਬ ਇੰਨੀ ਖੁਸ਼ੀਆਂ ਆਈਆਂ ਉਹਦੇ ਆਉਣ ਨਾਲ, ਇੰਨੀ ਜ਼ਿਆਦਾ ਬਰਕਤ ਹੋਈ ਸਾਡੇ ਘਰ 'ਚ, ਇੰਨੀ ਜ਼ਿਆਦਾ ਕਿਸਮਤ ਵਾਲੀ ਸੀ ਉਹ। ਅਤੇ ਫਿਰ ਅਸੀਂ ਜਦੋਂ ਪਹਿਲਾਂ ਚੰਡੀਗੜ੍ਹ ਰਹਿੰਦੇ ਸੀ ਤਦੋਂ ਆਈ ਸੀ ਉਹ ਸਾਡੇ ਕੋਲ, ਫਿਰ ਅਸੀਂ ਮੋਹਾਲੀ ਸ਼ਿਫਟ ਹੋਏ। ਅਤੇ ਮੋਹਾਲੀ ਆਏ ਤਾਂ ਫਿਰ ਸਾਡੇ ਨਾਲ ਵਾਲੀ ਕੋਠੇ 'ਚ ਕਿਰਾਏ 'ਤੇ ਰਹਿੰਦੇ ਸੀਗੇ, ਕੋਈ ਫੈਮਿਲੀ ਰਹਿੰਦੀ ਸੀ, ਅਤੇ ਉਹ ਉਹਨਾਂ ਕੋਲ ਸੀਗਾ ਲਾਜ਼ੈਪਸੋ ਬ੍ਰੀਡ ਦਾ ਡੋਗ, ਅਤੇ ਟਫੀ ਉਹਦੇ ਨਾਲ ਖੇਲਣ ਚਲੀ ਜਾਂਦੀ ਸੀ। ਅਤੇ ਫਿਰ ਇੱਕ ਦਿਨ ਉਹਨਾਂ ਨੇ ਦੱਸਿਆ ਕਿ ਵੀ ਤੁਹਾਡੇ ਜੇ ਟਫੀ ਹੈ ਅਤੇ ਬੇਬੀਜ਼ ਹੋਣਗੇ, ਅਤੇ ਫਿਰ ਸਾਨੂੰ ਪਤਾ ਚੱਲਿਆ ਕਿ ਹਾਂ ਹੁਣ ਟਫੀ ਦੇ ਬੇਬੀਜ਼ ਹੋਣਗੇ। ਅਤੇ ਫਿਰ ਅਸੀਂ ਪਾਠ ਰਖਵਾਇਆ ਸੀ ਗੜ ਸ਼ੰਕਰ ਗੁਰਦੁਆਰੇ, ਅਸੀਂ ਉੱਥੇ ਚਲੇ ਗਏ ਮਾਰਚ ਮਹੀਨੇ, ਅਤੇ ਪਾਪਾ ਸੀਗੇ ਘਰ, ਅਤੇ ਪਾਪਾ ਨੇ ਆਉਣਾ ਸੀਗਾ ਅਗਲੇ ਦਿਨ ਜਿਸ ਦਿਨ ਭੋਗ ਪੈਣਾ ਸੀ। ਅਤੇ ਜਿਸ ਦਿਨ ਭੋਗ ਪੈਣਾ ਸੀ ਉਹ ਤੋਂ ਇੱਕ ਦਿਨ ਪਹਿਲਾਂ 19 19 ਤਰੀਕ ਨੂੰ ਰਾਤ ਨੂੰ ਪਾਪਾ ਦਾ ਫੋਨ ਆ ਗਿਆ ਕਿ ਟਫੀ ਦੇ ਬੱਚੇ ਹੋ ਗਏ, ਅਤੇ ਪਾਪਾ ਵੇਟ ਕਰ ਰਹੇ ਸੀ ਕਿ ਕਿੰਨੇ ਹੋਣਗੇ, ਅਤੇ ਉਹ ਗਿਣੀ ਜਾ ਰਹੇ ਸੀ, 1 ਹੋਇਆ, 2 ਹੋਇਆ, 3, 4, 5 ਬੇਬੀਜ਼ ਹੋਏ ਸੀ ਟੱਫੀ ਦੇ। ਅਤੇ ਇੰਨੇ ਖੁਸ਼ ਹੋਏ, ਸਾਡੇ ਉੱਥੇ ਸਾਰੇ ਰਿਲੇਟਿਵਸ ਆਏ ਹੋਏ ਸੀ ਗੁਰਦੁਆਰੇ, ਸ਼ਾਮ ਰਾਤ ਦੇ ਟਾਈਮ ਅਗਲੇ ਦਿਨ ਜਦ ਭੋਗ ਪੈਣਾ ਸੀ ਤਦੋਂ ਵੀ ਕੁਛ ਨੇ ਆਉਣਾ ਸੀ, ਕੁਛ ਪਹਿਲਾਂ ਆ ਗਏ ਸੀ। ਅਤੇ ਸਾਰਿਆਂ 'ਚ ਖੁਸ਼ੀ ਦੀ ਲਹਿਰ ਛਾ ਗਈ ਕਿ ਵੀ ਟੱਫੀ ਦੇ ਬੇਬੀਜ਼ ਹੋਏ, ਸਾਰਿਆਂ ਨੇ ਬੁੱਕ ਕਰ ਲਏ ਉਹਦੇ ਬੱਚੇ ਕਿ ਇੱਕ ਸਾਨੂੰ ਚਾਹੀਦਾ, ਇੱਕ ਸਾਨੂੰ ਚਾਹੀਦਾ, ਕਿਉਂਕਿ ਟਫੀ ਹੈ ਹੀ ਬਹੁਤ ਜ਼ਿਆਦਾ ਸੋਹਣੀ ਸੀ, ਬਹੁਤ ਜ਼ਿਆਦਾ ਸੋਹਣੀ, ਅਤੇ ਸਾਰਿਆਂ ਦੀ ਲਾਡਲੀ ਸੀ, ਇਕੱਲੀ ਸਾਡੇ ਪਰਿਵਾਰ ਦੀ ਨਹੀਂ, ਸਾਰੇ ਰਿਲੇਟਿਵਸ ਦੀ ਲਾਡਲੀ ਸੀ। ਪਾਪਾ ਨੇ ਮੈਨੂੰ ਕਿਹਾ, ਪਹਿਲਾਂ ਮੈਨੂੰ ਫੋਨ ਕੀਤਾ ਕਿ ਸਵੀਟੀ ਤੂੰ ਮਾਸੀ ਬਣ ਗਈ ਹੈ, ਉਹਨੂੰ ਕਿਹਾ ਕਿ ਮੰਮਾ ਨੂੰ ਕਿਹਾ ਕਿ ਤੂੰ ਨਾਨੀ ਬਣ ਗਈ ਹੈ, ਇੱਦਾਂ ਇੱਦਾਂ ਕਰਕੇ ਪਾਪਾ ਸਾਰਿਆਂ ਨੂੰ ਫੋਨ ਕਰ ਰਹੇ ਸੀ। ਅਤੇ ਫਿਰ ਸਾਡੇ 'ਚ ਇੰਨੀ ਜ਼ਿਆਦਾ ਐਕਸਾਈਟਮੈਂਟ ਸੀ ਕਿ ਸਾਨੂੰ ਹੋਈ ਹੋਈ ਕਿ ਅਸੀਂ ਕਦੋਂ ਜਾਈਏ ਘਰ, ਅਤੇ ਅਸੀਂ ਕਦੋਂ ਦੇਖੀਏ ਉਹਦੇ ਬੇਬੀਜ਼। ਫਿਰ ਅਸੀਂ ਅਗਲੇ ਦਿਨ ਜਦੋਂ ਭੋਗ ਪਿਆ ਫਿਰ ਅਸੀਂ ਘਰ ਆਏ, ਜਦੋਂ ਫਿਰ ਦੇਖੇ ਉਹਦੇ 5 ਬੇਬੀਜ਼ ਹੋਏ ਸੀ, ਇੰਨੇ ਸੋਹਣੇ ਸੋਹਣੇ, ਇੱਕ ਵਾਈਟ ਕਲਰ ਦਾ ਸੀ ਉਹਨਾਂ 'ਚ ਅਤੇ ਬਾਕੀ ਸਾਰੇ ਟੱਫੀ ਵਰਗੇ ਸੀ। ਅਤੇ ਲੇਕਿਨ ਉਹ ਸਾਰਿਆਂ ਦੀ ਬਰੀਡ ਲਾਜ਼ੈਪਸ ਹੋਈ ਸੀ, ਕੋਈ ਵੀ ਟੱਫੀ ਵਰਗਾ ਪੋਮਰੈਨੀਅਨ ਨਹੀਂ ਸੀ। ਅਤੇ ਸਾਰਿਆਂ ਦੇ ਨੋਜ਼ ਜਿਹੜੇ ਸੀਗੇ ਉਹ ਬਲੈਕ ਸੀ। 5 ਬੇਬੀਜ਼ ਹੋਏ ਸੀ, 3 ਮੇਲ ਸੀ, 2 ਫੀਮੇਲ ਸੀਗੀਆਂ। ਉਹਨਾਂ ਵਿੱਚੋਂ ਮਾਈਲੀ ਸੀ ਜਿਹੜੀ, ਉਹ ਬਹੁਤ ਬਾਕੀਆਂ ਨਾਲੋਂ ਜ਼ਿਆਦਾ ਕਮਜ਼ੋਰ ਸੀ, ਵੀਕ ਸੀ। ਮਾਈਲੀ ਨੇ ਬਾਕੀ ਜਿੰਨੇ ਵੀ ਬੱਚੇ ਸੀ ਨਾ, ਉਹਨਾਂ ਤੋਂ ਹਫ਼ਤਾ ਪਹਿਲਾਂ ਆਈਜ਼ ਖੋਲ੍ਹ ਲਈਆਂ ਸੀ, ਮਤਲਬ ਇੰਨੀ ਜ਼ਿਆਦਾ ਤੇਜ਼ ਸੀ। ਫਿਰ ਅਸੀਂ ਇਹਨਾਂ ਨੂੰ ਦੁੱਧ ਪਿਲਾਉਣਾ, ਹੁਣ ਟਫੀ ਦਾ ਮਾਈਲੀ ਕਿਸੇ ਨੂੰ ਦੁੱਧ ਨਹੀਂ ਪੀਣ ਦਿੰਦੀ ਸੀ, ਫਿਰ ਅਸੀਂ ਬੋਟਲ ਲੈ ਕੇ ਆਏ ਇੱਕ, ਅਤੇ ਬੋਟਲ ਨਾਲ ਫਿਰ ਦੁੱਧ ਪਿਲਾਉਣਾ ਇਹਨਾਂ ਨੂੰ। ਮਾਈਲੀ ਕਿਸੇ ਨੂੰ ਬੋਟਲ ਨਾਲ ਵੀ ਨਹੀਂ ਪੀਣ ਦਿੰਦੀ ਸੀ, ਇੰਨੀ ਸ਼ਰਾਰਤੀ ਸੀ ਅਤੇ ਕਮਜ਼ੋਰ ਸੀਗੀ ਬਾਕੀਆਂ ਨਾਲੋਂ। ਤਾਂ ਅਸੀਂ ਉਹ ਡਿਸਾਈਡ ਕੀਤਾ ਸਾਰਿਆਂ ਨੇ ਕਿ ਮਾਈਲੀ ਨੂੰ ਅਸੀਂ ਰੱਖੂਂਗੇ, ਅਤੇ ਬਾਕੀ ਜਿੰਨੇ ਵੀ ਬੇਬੀ ਸੀਗੇ ਉਹ ਸਾਰੇ ਸਾਡੇ ਰਿਲੇਟਿਵਸ ਲੈ ਗਏ। ਅਤੇ ਮਾਈਲੀ ਵਰਗਾ ਸੇਮ, ਬਿਲਕੁਲ ਸੇਮ ਬਰਾਊਨ ਨੋਜ਼ ਬਰਾਊਨ ਆਈਜ਼ ਵਾਲਾ ਜਿਹੜਾ ਸੀਗਾ ਮੇਲ ਡੋਗ, ਉਹ ਮੇਰੇ ਚਾਚਾ ਜੀ ਨੇ ਲੈ ਲਿਆ ਸੀ, ਐਨੀ ਨਾਮ ਰੱਖਿਆ ਸੀ ਉਹਦਾ, ਇੰਨਾ ਪਿਆਰਾ। ਮਾਈਲੀ ਅਤੇ ਐਨੀ ਵਿੱਚ ਬਿਲਕੁਲ ਕੋਈ ਫਰਕ ਨਹੀਂ, ਬਿਲਕੁਲ ਵੀ, ਜੁੜਵਾ ਭੈਣ ਭਰਾ ਜਿਵੇਂ ਹੈ ਨਾ ਉੱਦਾਂ। ਅਤੇ ਉਹਨਾਂ ਕੋਲ ਸੀਗਾ ਐਨੀ, ਅਤੇ ਇੱਕ ਮੇਲ ਡੋਗ ਟੈਡੀ ਮਾਸੀ ਜੀ ਨੇ ਲੈ ਲਿਆ ਸੀ, ਇੱਕ ਮੇਲ ਡੋਗ ਪਿੰਡ ਭੇਜਦਾ ਸੀਗਾ, ਪਿੰਡ ਮੇਰੇ ਪਾਪਾ ਦੇ ਜਿਹੜੇ ਚਾਚਾ ਜੀ ਆ ਉਹ ਘਰ ਸਪੈਸ਼ਲੀ ਆਏ ਇੰਨੀ ਦੂਰੋਂ,
ਉਹਨਾਂ ਸੀਗੇ, ਉਹਨਾਂ ਤੋਂ ਆਏ ਉਹ ਸਪੈਸ਼ਲੀ ਲੈਣ ਕਿ ਸਾਨੂੰ ਵੀ ਦੋ ਡੋਗ, ਤਾਂ ਫਿਰ ਇੱਕ ਮੇਲ ਡੋਗ ਉਹਨਾਂ ਕੋਲ ਚਲਾ ਗਿਆ ਜ਼ੈਕ, ਅਤੇ ਇੱਕ ਫੀਮੇਲ ਡੋਗ ਉਹਨਾਂ ਨੇ ਰੱਖ ਲਈ ਸੀ, ਜਿਨ੍ਹਾਂ ਦਾ ਡੋਗ ਸੀਗਾ ਲਾਸ ਐਪਸੋ, ਸਾਡੇ ਨਾਲ ਵਾਲੇ ਜਿਹੜੇ ਸੀਗੇ ਉਹਨਾਂ ਨੇ ਲੈ ਲਿਆ ਸੀ, ਲੈ ਲਈ ਸੀਗੀ, ਅਤੇ ਇੱਕ ਆਪਾਂ ਰੱਖ ਲਈ ਮਾਈਲੀ। ਇਹ ਪੰਜ ਬੱਚੇ ਹੋਏ ਸੀ, ਅਤੇ ਇੱਦਾਂ ਆਈ ਮਾਈਲੀ ਸਾਡੇ ਘਰ 2011 'ਚ। ਅਤੇ ਉਸ ਤੋਂ ਬਾਅਦ ਫਿਰ ਅਸੀਂ ਕੋਈ ਡੋਗ ਨਹੀਂ ਰੱਖਿਆ, ਮਤਲਬ ਕਿ ਇਹ ਦੋਨੋਂ ਸਾਡੇ ਕੋਲ ਸੀਗੀਆਂ, ਮਾਈਲੀ ਅਤੇ ਟਫੀ। ਅਤੇ ਫਿਰ 2019 ਵਿੱਚ ਸਡਨਲੀ ਟਫੀ ਦੀ ਤਬੀਅਤ ਖਰਾਬ ਰਹਿਣ ਲੱਗ ਗਈ। ਅਸੀਂ ਕਿਉਂਕਿ ਬੱਚੇ ਨਹੀਂ ਸੀ ਲਏ, ਇਹਨਾਂ ਦੇ ਸਾਨੂੰ ਆਈਡੀਆ ਨਹੀਂ ਸੀ, ਸਾਨੂੰ ਇੰਨੀ ਨੌਲੇਜ ਹੀ ਨਹੀਂ ਸੀਗੀ ਕਿ ਇਹਨਾਂ ਦੇ ਬੱਚੇ ਲੈਣੇ ਚਾਹੀਦੇ ਹੈ, ਅਤੇ ਅਸੀਂ ਇਹਨਾਂ ਦੇ ਲਿੱਤੇ ਨਹੀਂ, ਕਿੰਨੇ ਕਾਫੀ ਸਾਲ ਹੋ ਗਏ ਸੀਗੇ ਅਸੀਂ ਇਹਨਾਂ ਦੇ ਬੱਚੇ ਨਹੀਂ ਲਿੱਤੇ। ਅਤੇ ਫਿਰ ਕੀ ਹੋਇਆ, ਇਹਨੂੰ ਪਾਇਓਮੈਟਰਾ ਨਾਮ ਦੀ ਬਿਮਾਰੀ ਹੋ ਗਈ ਸੀ ਟਫੀ ਨੂੰ, ਅਤੇ ਸਾਨੂੰ ਪਤਾ ਹੀ ਨਹੀਂ ਚੱਲਿਆ ਕਿ ਇਹਨੂੰ ਪਾਇਓਮੈਟਰਾ ਹੋ ਗਿਆ, ਕਿਵੇਂ ਹੁੰਦਾ ਹੈ, ਕਿਆ ਹੈ ਬਿਮਾਰੀ 'ਚ, ਕਿਆ ਹੁੰਦਾ ਹੈ, ਕਿਵੇਂ ਹੁੰਦੀ ਹੈ ਬਿਮਾਰੀ, ਸਾਨੂੰ ਕੋਈ ਆਈਡੀਆ ਨਹੀਂ ਸੀ। ਅਤੇ ਉਹ ਉਸ ਬਿਮਾਰੀ ਵਿੱਚ ਜਿਹੜੇ ਡੋਗਸ ਹੁੰਦੇ ਆ ਉਹ ਲੇਜ਼ੀ ਹੋ ਜਾਂਦੇ ਆ, ਰੋਟੀ ਖਾਣਾ ਛੱਡ ਦਿੰਦੇ ਆ, ਕਾਫੀ ਜ਼ਿਆਦਾ ਲੇਜ਼ੀ ਹੋ ਜਾਂਦੇ ਆ। ਬਟ ਟਫੀ ਦੇ ਕੇਸ 'ਚ ਇੱਦਾਂ ਨਹੀਂ ਹੋਇਆ, ਜੇ ਇੱਦਾਂ ਹੁੰਦਾ ਤਾਂ ਸਾਨੂੰ ਪਤਾ ਚੱਲ ਜਾਣਾ ਸੀ। ਨਾ ਉਹ ਲੇਜ਼ੀ ਹੋਈ ਇੱਕ ਵਾਰ ਵੀ, ਨਾ ਉਹਨੇ ਰੋਟੀ ਖਾਣੀ ਛੱਡੀ, ਅਤੇ ਇੱਕਦਮ ਸਡਨਲੀ ਉਹ ਬਿਮਾਰ ਹੋ ਗਈ ਸੀਗੀ, ਵੋਮਿਟਿੰਗਸ ਲੱਗ ਗਈਆਂ ਸੀ ਉਹਨੂੰ। ਫਿਰ ਅਸੀਂ ਫਟਾਫਟ ਇਹਨੂੰ ਹੋਸਪਿਟਲ ਲੈ ਕੇ ਗਏ 22 'ਚ, ਅਤੇ ਉਹਨਾਂ ਨੂੰ ਉਹਨਾਂ ਨੇ ਉਹਦਾ ਟ੍ਰੀਟਮੈਂਟ ਕੀਤਾ, ਲੇਕਿਨ ਉਹ ਇੱਕ ਦਿਨ ਦੇ ਵਿੱਚ ਵਿੱਚ ਹੀ ਫਿਰ ਉਹਦੀ ਡੈਥ ਹੋ ਗਈ ਸੀ। ਜੇ ਉਹਨੂੰ ਉਹਦੇ ਸਿਮਟਮ ਸਾਨੂੰ ਪਾਇਓਮੈਟਰਾ ਦੇ ਆਉਂਦੇ ਟਫੀ ਦੇ ਵਿੱਚ, ਤਾਂ ਫਿਰ ਅਸੀਂ ਉਹਦਾ ਕਿਆ ਪਤਾ ਅਸੀਂ ਇਲਾਜ ਹੀ ਕਰਵਾ ਲੈਂਦੇ, ਹੈ ਨਾ, ਟਫੀ ਦਾ, ਜੇ ਉਹਦੇ 'ਚ ਸਿਮਟਮਸ ਆਉਂਦੇ। ਉਹ ਬਿਲਕੁਲ ਵੀ ਲੇਜ਼ੀ ਨਹੀਂ ਹੋਈ, ਨਾ ਉਹਨੇ ਰੋਟੀ ਛੱਡੀ ਖਾਣੀ, ਅਤੇ ਇਸ ਕਰਕੇ ਆਪਾਂ ਕਨਫਿਊਜ਼ਨ 'ਚ ਰਹਿ ਗਏ। ਅਤੇ ਬਸ ਇੱਕ ਦਿਨ ਹੀ ਲੈ ਕੇ ਗਏ ਉਹਨੂੰ ਹੋਸਪਿਟਲ, ਨੈਕਸਟ ਡੇ ਉਹਦੀ ਫਿਰ ਸਵੇਰੇ ਅੰਮ੍ਰਿਤ ਵੇਲੇ ਡੈਥ ਹੋ ਗਈ ਸੀ। ਬਹੁਤ ਜ਼ਿਆਦਾ ਸ਼ੌਕ ਲੱਗਿਆ ਸਾਨੂੰ, ਕਿਉਂਕਿ ਇੱਕਦਮ ਹੀ ਛੱਡ ਕੇ ਚਲੀ ਗਈ, ਇੰਨੀ ਘਰ ਦੀ, ਇੰਨੀ ਮਤਲਬ ਕਿ ਪਿਆਰੀ ਬੱਚੀ, ਇੰਨੀ ਲਾਡਲੀ, ਅਤੇ ਫਿਰ ਬਹੁਤ ਸਾਨੂੰ ਮੁਸ਼ਕਿਲ ਹੋਇਆ। ਲੇਕਿਨ ਮਾਈਲੀ ਸੀਗੀ ਸਾਡੇ ਕੋਲ, ਇਸ ਲਈ ਅਸੀਂ ਮਤਲਬ ਕਿ ਨਹੀਂ ਸਾਨੂੰ ਇੰਨਾ ਫੀਲ ਹੋਇਆ ਉਹਦਾ, ਟਫੀ ਦਾ ਬੱਚਾ ਸੀ ਸਾਡੇ ਕੋਲ ਮਾਈਲੀ। ਅਤੇ ਮਾਈਲੀ ਨੂੰ ਵੀ ਫਿਰ, ਮਾਈਲੀ ਡਿਪਰੈਸ਼ਨ 'ਚ ਚੱਲ ਗਈ ਸੀਗੀ ਜਦੋਂ ਟਫੀ ਦੀ ਡੈਥ ਹੋਈ, ਉਹ ਡਿਪਰੈਸ਼ਨ 'ਚ ਚੱਲ ਗਈ। ਡਾਕਟਰ ਨੇ ਕਿਹਾ ਕਿ ਇਹ ਡਿਪਰੈਸ਼ਨ 'ਚ ਚੱਲ ਗਈ ਹੈ, ਅਤੇ ਫਿਰ ਇਹਨੂੰ ਵੀ ਫਿਰ ਉਸ ਤੋਂ ਬਾਅਦ ਇਹੀ ਬਿਮਾਰੀ ਹੋ ਗਈ ਪਾਇਓਮੈਟਰਾ। ਅਤੇ ਫਿਰ ਡਾਕਟਰ ਨੇ, ਫਿਰ ਅਸੀਂ ਕਾਫੀ ਜ਼ਿਆਦਾ ਅਪਸੈਟ ਹੋ ਗਏ ਸੀਗੇ, ਬਹੁਤ ਜ਼ਿਆਦਾ, ਕਿਉਂਕਿ ਟਫੀ ਨੂੰ ਅਜੇ ਹੁਣੇ ਅਸੀਂ ਖੋਇਆ ਸੀ, ਹੈ ਨਾ, ਹੁਣੇ ਡੈਥ ਹੋਈ ਸੀ ਉਹਦੀ, ਅਤੇ ਫਿਰ ਮਾਈਲੀ ਵੀ ਇੱਕਦਮ ਡਿਪਰੈਸ਼ਨ 'ਚ ਚੱਲ ਗਈ, ਅਤੇ ਫਿਰ ਉਹਨੇ ਖਾਣਾ ਪੀਣਾ ਛੱਡਤਾ ਸੀ, ਅਤੇ ਨਾਲੇ ਉਸ ਤੋਂ ਬਾਅਦ ਉਹਨੂੰ ਵੀ ਫਿਰ ਇਹੀ ਬਿਮਾਰੀ ਹੋ ਗਈ, ਅਤੇ ਫਿਰ ਅਸੀਂ ਕਾਫੀ ਜ਼ਿਆਦਾ ਡਰ ਗਏ ਸੀਗੇ। ਅਤੇ ਇਹਦੇ ਲਈ ਅਸੀਂ ਪਾਠ ਕਰਨੇ ਡੇਲੀ, ਅਤੇ ਬਹੁਤ ਜ਼ਿਆਦਾ ਮਤਲਬ ਇਹਦੇ ਲਈ ਦੁਆਵਾਂ ਕਰਨੀਆਂ, ਅਤੇ ਇਹਦੇ ਟ੍ਰੀਟਮੈਂਟ ਬਾਈ ਹੋਇਆ, ਥੈਂਕਸ ਟੂ ਮਨਦੀਪ ਸਰ, ਮਨਦੀਪ ਡਾਕਟਰ ਹੈ ਜਿਹੜੇ ਉੱਧਰ ਦੇ ਮਤਲਬ ਹੈਗੇ ਆ ਉੱਥੇ ਦੇ, ਅਤੇ ਉਹਨਾਂ ਨੇ ਇਹਦਾ ਕਾਫੀ ਅੱਛਾ ਇਲਾਜ ਕੀਤਾ। ਅਤੇ ਸਵੇਰੇ ਸ਼ਾਮ ਆਪਾਂ ਇਹਨੂੰ ਲੈ ਕੇ ਜਾਂਦੇ ਹੁੰਦੇ ਸੀ, ਮਾਈਲੀ ਨੂੰ ਡ੍ਰਿਪ ਲੱਗਦੀ ਸੀ, ਇੰਜੈਕਸ਼ਨਸ ਵਗੈਰਾ ਜੋ ਵੀ ਉਹਨਾਂ ਨੇ ਟ੍ਰੀਟਮੈਂਟ ਕੀਤਾ, ਅਤੇ ਇਹਦਾ ਇਨਫੈਕਸ਼ਨ ਸਾਰਾ ਠੀਕ ਕਰਕੇ ਫਿਰ ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਇਹਦੀ ਤੁਸੀਂ ਸਰਜਰੀ ਕਰਵਾ ਦਿਉ, ਮਤਲਬ ਓਵਰੀਜ਼ ਐਂਡ ਉਹਦਾ ਯੂਟਰਸ ਤੁਸੀਂ ਰਿਮੂਵ ਕਰਵਾ ਦਿਉ, ਤਾਂ ਕਿ ਇਹਨੂੰ ਅੱਗੇ ਇਨਫੈਕਸ਼ਨ ਨਾ ਹੋਵੇ, ਜੇ ਤੁਸੀਂ ਇਹਦੇ ਬੱਚੇ ਨਹੀਂ ਲੈਣੇ ਤਾਂ। ਫਿਰ ਅਸੀਂ ਇਹੀ ਠੀਕ ਸਮਝਿਆ ਕਿ ਇਹਦਾ ਜਦੋਂ ਇਨਫੈਕਸ਼ਨ ਬਿਲਕੁਲ ਠੀਕ ਹੋ ਗਿਆ, ਫਿਰ ਅਸੀਂ ਇਹਦਾ ਓਪਰੇਸ਼ਨ ਕਰਵਾਤਾ ਸੀ ਅਕਟੂਬਰ 'ਚ 2019 'ਚ, ਅਤੇ ਇਹਦਾ ਓਪਰੇਸ਼ਨ ਕਰਵਾਤਾ, ਅਤੇ ਫਿਰ ਹੁਣ ਮਾਈਲੀ ਠੀਕ ਹੈ। ਅਤੇ ਫਿਰ ਉਸ ਤੋਂ ਬਾਅਦ ਆਇਆ ਸਾਡੇ ਕੋਲ ਅੱਪੂ, ਅੱਪੂ ਆ ਗਿਆ ਸੀ 2019 'ਚ, ਜੂਨ 'ਚ ਟਫੀ ਦੀ ਡੈਥ ਹੋਈ, ਅਤੇ ਜੁਲਾਈ 'ਚ ਬ੍ਰਦਰ ਦੀ ਟ੍ਰੇਨਿੰਗ ਖਤਮ ਹੋ ਗਈ ਸੀਗੀ ਭੋਪਾਲ, ਇਹ ਭੋਪਾਲ ਸੀਗਾ ਬ੍ਰਦਰ ਕੋਲ, ਇਹ ਵੀ ਇੱਦੀ ਆ ਗਿਆ ਸੀ ਜਿੱਦਾਂ ਸਟਰੀਟ ਡੋਗ ਹੁੰਦੇ ਆ ਨਾ, ਕਿ ਘੁੰਮਦੇ ਹੁੰਦੇ ਆ, ਤਾਂ ਫਿਰ ਇਹਨਾਂ ਦੀ ਅਕੈਡਮੀ 'ਚ ਆ ਗਿਆ ਸੀਗਾ ਇਹ ਆਪਣੇ ਭਰਾ ਨਾਲ, ਇੱਕ ਹੋਰ ਫਿਰ ਮੇਲ ਡੋਗ ਸੀਗਾ, ਦੋਨੋਂ ਜ਼ਖਮੀ ਹਾਲਤ 'ਚ ਮਿਲੇ ਸੀਗੇ ਬ੍ਰਦਰ ਨੂੰ। ਅਤੇ ਫਿਰ ਕਿਉਂਕਿ ਇਹਦੇ ਜਿਹੜੇ ਭੈਣ ਭਰਾ ਸੀਗੇ ਸਾਰਿਆਂ ਨੂੰ ਡੋਗਸ ਨੇ ਮਾਰਤਾ ਸੀਗਾ, ਨਾਲੇ ਇਹਦੀ ਮਦਰ ਨੂੰ ਮਾਰਤਾ ਸੀਗਾ ਡੋਗਸ ਨੇ, ਅਤੇ ਇਹ ਅਤੇ ਇਹਦਾ ਇੱਕ ਹੋਰ ਭਰਾ ਦੋਨੋਂ ਇਹਦੇ ਜ਼ਖਮੀ ਹਾਲਤ 'ਚ ਆ ਗਏ ਸੀਗੇ ਬ੍ਰਦਰ ਕੋਲ। ਅਤੇ ਫਿਰ ਉਹਦਾ ਅੱਪੂ ਦਾ ਅਤੇ ਉਹਦੇ ਬ੍ਰਦਰ ਦਾ ਮਤਲਬ ਕਿ ਅੱਪੂ ਅਤੇ ਉਹਦੇ ਭਾਈ ਦਾ ਮੈਂ ਹਨੀ ਨੇ ਇਲਾਜ ਤਾਂ ਕਰਵਾਇਆ, ਲੇਕਿਨ ਉਹ ਜਿਹੜਾ ਇਹਦਾ ਭਾਈ ਸੀ ਅੱਪੂ ਦਾ, ਉਹ ਬਚ ਨਹੀਂ ਸਕਿਆ, ਉਹਦੀ ਡੈਥ ਹੋ ਗਈ ਸੀ, ਅਤੇ ਅੱਪੂ ਬਚ ਗਿਆ ਸੀ।
ਤੇ ਫਿਰ ਅੱਪੂ ਨੂੰ ਹਨੀ ਨੇ ਆਪਣੇ ਕੋਲ ਹੀ ਰੱਖ ਲਿਆ, ਮਤਲਬ ਇਹਦੇ ਰੂਮ ਦੇ ਬਾਹਰ ਬੈਠਾ ਰਹਿਣਾ ਹਨੀ ਨੇ ਜਦ ਮੈਸ 'ਚੋਂ ਰੋਟੀ ਨੂੰ ਲਗਵਾਤੀ ਸੀਗੀ, ਰੋਟੀ ਦੇਣੀ, ਤਿੰਨੋਂ ਟਾਈਮ ਇਹ ਖਾਣਾ ਖਾਂਦਾ ਸੀ ਉੱਥੇ, ਅਤੇ ਉੱਧਰ ਦੇ ਜਿਹੜੇ ਹੋਰਸਿਸ ਸੀਗੇ ਉਹਨਾਂ ਨਾਲ ਘੁੰਮਦਾ ਸੀਗਾ, ਉਹਨਾਂ ਕੋਲ ਜਾ ਕੇ ਖੇਡਦਾ ਸੀ। ਅੱਪੂ ਨਾਲੇ ਕ੍ਰਿਸ਼ਨਾ ਇਹਦੇ ਦੋਸਤ ਸੀ, ਦੋ ਹੋਰਸਿਸ, ਉਹਨਾਂ ਨਾਲ ਰੇਸਿਸ ਲਗਾਉਂਦਾ ਸੀ। ਮਤਲਬ ਕਾਫੀ ਜ਼ਿਆਦਾ ਇਹਦੀ ਉੱਥੇ ਅੱਛੀ ਲਾਈਫ ਬੀਤ ਰਹੀ ਸੀਗੀ ਅੱਪੂ ਦੀ, ਕਿਉਂਕਿ ਬ੍ਰਦਰ ਸੀਗਾ ਉੱਥੇ। ਅਤੇ ਜਿਹੜੇ ਸਰਵੈਂਟ ਬੋਇਜ਼ ਮਿਲੇ ਹੋਏ ਸੀ ਮੇਰੇ ਬ੍ਰਦਰ ਨੂੰ, ਉਹ ਫਿਰ ਜਦੋਂ ਬ੍ਰਦਰ ਨਹੀਂ ਹੁੰਦਾ ਸੀ ਅਕੈਡਮੀ 'ਚ, ਇਹਨੇ ਕਿਤੇ ਬਾਹਰ ਟੂਰ 'ਤੇ ਜਾਣਾ ਹੁੰਦਾ ਸੀ ਤਾਂ ਫਿਰ ਉਹ ਆਪਣੇ ਸਰਵੈਂਟ ਬੋਇਜ਼ ਦੀ ਲਗਾ ਜਾਂਦਾ ਸੀ ਡਿਊਟੀ ਕਿ ਇਹਨੂੰ ਖਾਣਾ ਦੇਣਾ ਇਹ ਵੋ। ਅਤੇ ਫਿਰ ਇੱਕ ਦਿਨ ਕੀ ਹੋਇਆ, ਬ੍ਰਦਰ ਗੁਜਰਾਤ ਗਿਆ ਹੋਇਆ ਸੀਗਾ ਆਪਣੇ ਟੂਰ 'ਤੇ, ਅਤੇ ਫਿਰ ਪਿੱਛੇ ਤੋਂ ਅੱਪੂ ਨੂੰ ਚੱਕ ਕੇ ਲੈ ਗਏ ਮਿਊਨਿਸਪਲ ਵਾਲੇ, ਅਤੇ ਇਹਦਾ ਓਪਰੇਸ਼ਨ ਵਗੈਰਾ ਕਰਕੇ ਫਿਰ ਉੱਥੇ ਛੱਡ ਗਏ। ਅਤੇ ਫਿਰ ਇੱਦਾਂ ਹੋਇਆ, ਇਹਦੇ ਨਾਲ ਥੋੜ੍ਹਾ ਇੱਕ ਹੋਇਆ, ਇਹਦੇ ਨਾਲ ਸਹਿਆ ਵੀ ਇੰਨੇ ਕਾਫੀ ਦੁੱਖ ਅੱਪੂ ਨੇ। ਫਿਰ ਜਦੋਂ ਇਹਦੀ ਟ੍ਰੇਨਿੰਗ ਖਤਮ ਹੋਈ ਮੇਰੇ ਬ੍ਰਦਰ ਦੀ ਨੈਕਸਟ ਈਅਰ, ਅਤੇ ਫਿਰ 2019 'ਚ ਇਹਦੀ ਟ੍ਰੇਨਿੰਗ ਖਤਮ ਹੋਈ, ਅਤੇ ਫਿਰ ਇਹ ਇੱਕਦਮ ਸਡਨਲੀ ਇੰਨਾ ਜ਼ਿਆਦਾ ਬਿਮਾਰ ਹੋ ਗਿਆ ਕਿ ਇਹ ਛੁਪਣਾ ਸ਼ੁਰੂ ਕਰਤਾ ਸੀ ਇਹਨੇ। ਅਤੇ ਮੇਰੇ ਬ੍ਰਦਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕਿਉਂ, ਕਿੱਥੇ ਰਹਿੰਦਾ ਹੈ, ਕਿੱਥੇ ਨਹੀਂ, ਇਹਨੂੰ ਦਿਖਣਾ ਨਹੀਂ ਇਹਨੇ ਅਕੈਡਮੀ 'ਚ। ਫਿਰ ਇੱਕ ਦਿਨ ਇਹਨੂੰ ਦਿਖਿਆ ਇਹ, ਅਤੇ ਫਿਰ ਡਾਕਟਰ ਨੇ ਕਿਹਾ ਕਿ ਇਹਨੂੰ ਬੰਨ੍ਹ ਕੇ ਰੱਖ ਤਾਂ ਪਤਾ ਚੱਲੇਗਾ ਕਿ ਇਹਨੂੰ ਕਿਆ ਪ੍ਰੋਬਲਮ ਕੀ ਹੈ ਅਸਲੀ 'ਚ। ਫਿਰ ਬ੍ਰਦਰ ਨੇ ਇਹਨੂੰ ਬੰਨ੍ਹ ਕੇ ਰੱਖਿਆ ਤਾਂ ਇਹਨੂੰ ਪਤਾ ਚੱਲਿਆ ਕਿ ਇਹਨੂੰ ਵੋਮਿਟਿੰਗਸ ਲੱਗੀਆਂ ਹੋਈਆਂ, ਲੂਜ਼ ਮੋਸ਼ਨਸ, ਵੋਮਿਟਿੰਗਸ। ਅਤੇ ਫਿਰ ਇਹਦਾ ਫਿਰ ਉੱਥੇ ਫਿਰ ਬ੍ਰਦਰ ਨੇ ਟ੍ਰੀਟਮੈਂਟ ਕਰਵਾਇਆ ਵੈਟਨਰੀ ਡਾਕਟਰ ਕੋਲ। ਸਵੇਰੇ ਅਤੇ ਸ਼ਾਮ ਇਹਦੇ ਨੂੰ ਡ੍ਰਿਪ ਲੱਗਦੀ ਹੁੰਦੀ ਸੀਗੀ, ਅਤੇ ਮੇਰਾ ਬ੍ਰਦਰ ਲੈ ਕੇ ਜਾਂਦਾ ਹੁੰਦਾ ਸੀਗਾ ਇਹਨੂੰ। ਅਤੇ ਫਿਰ ਮੰਮਾ ਅਤੇ ਪਾਪਾ ਗਏ ਸੀਗੇ ਇਹਦੇ ਜਦੋਂ ਇਹਦੀ ਫਾਈਨਲ ਪਰੇਡ, ਜਦੋਂ ਸਟਾਰਸ ਲੱਗਣੇ ਸੀ ਬ੍ਰਦਰ ਦੇ। ਅਤੇ ਫਿਰ ਉਸ ਦਿਨ ਵੀ ਪਾਪਾ ਮੰਮਾ ਨਾਲ ਮਿਲਿਆ, ਅੱਪੂ ਉਸ ਦਿਨ ਵੀ ਬਿਮਾਰ ਸੀਗਾ ਇਹ। ਫਿਰ ਪਾਪਾ ਮੰਮਾ ਵਾਪਸ ਆ ਗਏ ਸੀ, ਬ੍ਰਦਰ ਨੇ 1-2 ਦਿਨ ਬਾਅਦ ਆਉਣਾ ਸੀ। ਅਤੇ ਫਿਰ ਅਸੀਂ ਡਿਸਾਈਡ ਕੀਤਾ ਕਿ ਅੱਪੂ ਨਾਲ ਹੀ ਆਏਗਾ। ਅੱਪੂ ਦਾ ਨਾਮ ਪਹਿਲਾਂ ਕੱਲੂ ਸੀ, ਕੱਲੂ ਰੱਖਿਆ ਹੋਇਆ ਸੀ ਕਿਉਂਕਿ ਬਲੈਕ ਕਲਰ ਦਾ ਸੀ ਬਿਲਕੁਲ, ਤਾਂ ਕੱਲੂ ਰੱਖਿਆ ਹੋਇਆ ਸੀ। ਅਤੇ ਫਿਰ ਜਦੋਂ ਫਿਰ ਆਪਾਂ ਡਿਸਾਈਡ ਕਰ ਲਿਆ ਸਾਰਿਆਂ ਨੇ ਕਿ ਨਹੀਂ ਉਹ ਨਾਲ ਹੀ ਆਏਗਾ, ਜੇ ਨਾ ਬ੍ਰਦਰ ਲੈ ਕੇ ਆਉਂਦਾ ਨਾਲ ਫਿਰ ਇਹਨੇ ਮਰ ਜਾਣਾ ਸੀ ਉੱਥੇ, ਕਿਉਂਕਿ ਇਹਦੀ ਹਾਲਤ ਕਾਫੀ ਖਰਾਬ ਸੀ। ਫਿਰ ਬ੍ਰਦਰ ਨੇ ਕੀ ਕੀਤਾ, ਇੱਕ ਟ੍ਰੇਨ 'ਚ ਇੱਕ ਡਿੱਬਾ, ਇਹਨਾਂ ਦਾ ਡੋਗ ਬੋਕਸ ਅਲੱਗ ਹੁੰਦਾ, ਇੱਕ ਟ੍ਰੇਨ ਦੇ ਵਿੱਚ ਸਿਰਫ ਇੱਕੋ ਹੀ ਡੋਗ ਬੋਕਸ ਹੁੰਦਾ, ਅਤੇ ਜਿਸ ਟ੍ਰੇਨ ਦੀ ਬ੍ਰਦਰ ਦੀ ਬੁਕਿੰਗ ਸੀਗੀ ਉਹ ਟ੍ਰੇਨ ਵਿੱਚ ਆਲਰੇਡੀ ਇੱਕ ਡੋਗ ਸੀਗਾ, ਤਾਂ ਫਿਰ ਉਹਨਾਂ ਨੇ ਕਿਹਾ ਕਿ ਅਸੀਂ 2 ਡੋਗਸ ਇੱਕ ਡੋਗ ਬੋਕਸ 'ਚ ਨਹੀਂ ਰੱਖ ਸਕਦੇ, ਅਤੇ ਨਾ ਹੀ ਇਹ ਫਿਰ ਅੰਦਰ ਬੈਠ ਸਕਦਾ ਜਿੱਥੇ ਬ੍ਰਦਰ ਦੀ ਸੀਗੀ ਬੁਕਿੰਗ। ਅਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜੀ ਇਸ ਟ੍ਰੇਨ ਤੋਂ ਪਿੱਛੇ ਵਾਲੀ ਟ੍ਰੇਨ ਆਏਗੀ ਦਿੱਲੀ ਤੱਕ, ਉਹਦੇ ਵਿੱਚ ਇੱਕ ਡੋਗ ਬੋਕਸ ਹੈਗਾ, ਉਹ ਅਵੇਲੇਬਲ ਹੈ, ਉਹਦੇ ਵਿੱਚ ਤੁਸੀਂ ਭੇਜ ਸਕਦੇ ਹੋ। ਲੇਕਿਨ ਬ੍ਰਦਰ ਅਲੱਗ ਟ੍ਰੇਨ 'ਚ, ਅੱਪੂ ਅਲੱਗ ਟ੍ਰੇਨ 'ਚ, ਕਿੰਨਾ ਜ਼ਿਆਦਾ ਹੈ ਨਾ, ਸੋਚ ਕੇ ਵੀ ਲੱਗਦਾ ਹੈ ਕਿ ਕਿਵੇਂ ਹੋਏਗਾ, ਹੈ ਨਾ। ਅਤੇ ਫਿਰ ਬ੍ਰਦਰ ਨੇ ਕੀ ਕੀਤਾ, ਜਿਹੜੇ ਇਹਦੇ ਸਰਵੈਂਟ ਬੋਏ ਸੀਗੇ ਉਹਨਾਂ ਨੂੰ ਕਿਹਾ, ਨਾਲੇ ਕੂਲੀ ਵਗੈਰਾ ਨੂੰ ਕਿਹਾ, ਅਤੇ ਉੱਥੇ ਦੀ ਟਿਕਟ ਕਰਵਾਈ ਬੁੱਕ, ਉੱਥੋਂ ਹੀ ਲਿੱਤੀ ਨੇ ਰੇਲਵੇ ਸਟੇਸ਼ਨ ਤੋਂ ਹੀ ਅੱਪੂ ਲਈ ਪਿੱਛੇ ਵਾਲੀ ਟ੍ਰੇਨ ਦੀ, ਅਤੇ ਉਹਦੀ ਟਿਕਟ ਬੁੱਕ ਕਰਵਾ ਕੇ, ਅਤੇ ਫਿਰ ਇਹਨੂੰ ਕਹਿਤਾ ਉੱਥੇ ਕੁਲੀ ਨੂੰ, ਨਾਲੇ ਜਿਹੜੇ ਇਹਦੇ ਸਰਵੈਂਟ ਬੋਏ ਸੀ ਉਹਨਾਂ ਨੂੰ ਕਿਹਾ, ਉਹਨਾਂ ਨੂੰ ਕਹਿਤਾ ਕਿ ਇਹਨੂੰ ਪਿੱਛੇ ਵਾਲੀ ਟ੍ਰੇਨ 'ਚ ਬਿਠਾ ਕੇ ਅਤੇ ਫਿਰ ਇਹਨੂੰ ਫੋਨ ਕਰ ਦੇਣ, ਤਾਂ ਫਿਰ ਉਹਨਾਂ ਨੂੰ ਪੈਸੇ ਵੀ ਅਲੱਗ ਤੋਂ ਵੀ ਪੈਸੇ ਦੇ ਕੇ ਆਇਆ ਬ੍ਰਦਰ ਕਿ ਤੁਸੀਂ ਇਹ ਕੰਮ ਜ਼ਰੂਰ ਕਰਨਾ। ਅਤੇ ਫਿਰ ਬ੍ਰਦਰ ਦੀ ਟ੍ਰੇਨ ਤਾਂ 2 ਘੰਟੇ ਪਹਿਲਾਂ ਚੱਲ ਗਈ ਸੀ, ਫਿਰ 2 ਘੰਟੇ ਬਾਅਦ 'ਚੋਂ ਫਿਰ ਇਹਨੂੰ ਚੜ੍ਹਾਇਆ, ਫਿਰ ਉਹਨਾਂ ਨੇ ਉਹਦੇ 'ਚ ਡੋਗ ਬੋਕਸ 'ਚ ਬਿਠਾ ਕੇ ਪਿੱਛੇ ਵਾਲੀ ਟ੍ਰੇਨ 'ਚ ਫਿਰ ਉਹ ਬਿਠਾ ਕੇ, ਅਤੇ ਉਹਦੀ ਮੂਵੀ ਬਣਾਈ, ਫਿਰ ਬ੍ਰਦਰ ਨੂੰ ਸੈਂਡ ਕੀਤੀ ਕਿ ਅਸੀਂ ਬਿਠਾ ਤਾ ਇਹਨੂੰ ਪਿੱਛੇ ਵਾਲੀ ਟ੍ਰੇਨ 'ਚ, ਅਤੇ ਤੁਹਾਡੇ ਟ੍ਰੇਨ ਤੋਂ 2 ਘੰਟੇ ਬਾਅਦ ਪਹੁੰਚ ਜਾਏਗੀ ਦਿੱਲੀ। ਅਤੇ ਬ੍ਰਦਰ ਦੀ ਟ੍ਰੇਨ ਆਈ ਥਿੰਕ 10 ਵਜੇ ਪਹੁੰਚ ਗਈ ਸੀਗੀ ਦਿੱਲੀ, ਅਤੇ ਇਹ ਆਇਆ 12, 12:30, 1 ਵਜੇ ਦਾ, ਕਿਉਂਕਿ 1 ਘੰਟਾ ਲੇਟ ਹੋ ਗਈ ਸੀ ਇਹਦੀ ਟ੍ਰੇਨ। ਅਤੇ ਫਿਰ ਇੱਥੋਂ ਮੈਂ ਅਤੇ ਪਾਪਾ ਚੱਲ ਗਏ ਸੀ ਦਿੱਲੀ ਕਾਰ 'ਚ, ਅਤੇ ਫਿਰ ਉੱਥੇ ਇਹਨੂੰ ਅਸੀਂ ਮਿਲੇ, ਹਨੀ ਨੂੰ ਮਿਲੇ, ਪਹਿਲਾਂ ਬ੍ਰਦਰ ਨੂੰ ਮਿਲੇ। ਇਹਦਾ ਤਾਂ ਬਿਲਕੁਲ ਹੀ ਮਨ ਨਹੀਂ ਸੀਗਾ ਸਾਡੇ ਨਾਲ, ਇਹਨੂੰ ਮਿਲਿਆ ਹੀ ਨਹੀਂ ਉਹ ਸਾਨੂੰ, ਕਿ ਇਹਨੂੰ ਇਹ ਸੀਗਾ ਕਿ ਬਸ ਅੱਪੂ ਆ ਜਾਵੇ ਕਿਸੇ ਤਰ੍ਹਾਂ ਨਾਲ ਸਹੀ ਸਲਾਮਤ ਇੱਥੇ ਤੱਕ ਦਿੱਲੀ ਤੱਕ, ਅਤੇ ਨਾ ਪਾਪਾ ਨਾਲ ਗੱਲ ਕਰੇ, ਨਾ ਮੇਰੇ ਨਾਲ ਗੱਲ ਕਰੇ, ਕੋਈ ਨੂੰ ਆਪਣੇ ਸਮਾਨ ਦੀ ਫਿਕਰ ਨਹੀਂ ਕਿ ਕਿਹੜਾ ਇਹਦਾ ਸਮਾਨ ਕਿੱਥੇ ਪਿਆ ਹੈ, ਮੈਂ ਅਤੇ ਪਾਪਾ ਇਹਦਾ ਸਮਾਨ ਸਾਂਭੇ ਸਾਂਭੀਏ। ਅਤੇ ਇਹਦੇ ਪਿੱਛੇ ਪਿੱਛੇ ਇਹਨੂੰ ਬਸ ਇਹ ਸੀਗਾ ਕਿਤੇ ਤੋਂ ਬਸ ਅੱਪੂ ਦੀ ਟ੍ਰੇਨ ਆ ਜਾਵੇ ਬਸ,
ਤੇ ਫਿਰ 1 ਘੰਟਾ ਲੇਟ ਹੋ ਗਈ ਟ੍ਰੇਨ, ਤੇ ਫਿਰ ਜਿੱਦਾਂ ਹੀ ਅਨਾਉਂਸਮੈਂਟ ਹੋਈ ਕਿ ਟ੍ਰੇਨ ਆ ਰਹੀ ਹੈ, ਫਟਾਫਟ ਇਹ ਨੱਠਿਆ ਪਲੇਟਫਾਰਮ ਤੋਂ ਪਲੇਟਫਾਰਮ ਤੇ ਉੱਧਰ, ਜਿਸ ਪਲੇਟਫਾਰਮ ਤੇ ਆਣੀ ਸੀ ਟ੍ਰੇਨ, ਅਸੀਂ ਤੇ ਪਿੱਛੇ ਪਿੱਛੇ ਦਾ ਸਮਾਨ ਚੱਕ ਕੇ ਭੱਜ ਰਹੇ ਸੀ ਮੈਂ ਤੇ ਪਾਪਾ। ਤੇ ਫਿਰ ਜਿੱਦਾਂ ਹੀ ਡੋਗ ਬਾਕਸ ਜਿਹੜਾ ਹੁੰਦਾ ਉਹਦੇ ਕੋਲ ਪਹੁੰਚਿਆ, ਤੇ ਅੱਪੂ ਨੂੰ ਕੱਢਿਆ ਇਹਨੇ, ਐਦਾਂ ਅੱਪੂ ਨੂੰ ਚੱਕਿਆ ਗਲੇ ਲਗਾਇਆ, ਉਹ ਤਾਂ ਪੂਰਾ ਸ਼ੂਟ ਕਰਨ ਵਾਲਾ ਸੀਨ ਸੀਗਾ। ਅੱਪੂ ਨੇ ਤਾਂ ਬਸ ਇੰਨੇ ਰਾਗ ਗਾਏ ਨਾ, ਭੋਪਾਲੀ ਰਾਗ, ਹਨੀ ਨੂੰ ਦੇਖ ਕੇ ਕਿ ਤੂੰ ਕਿੱਥੇ ਸੀ ਕਿਵੇਂ ਸੀ, ਜਿੱਦਾਂ ਜਿੱਦਾਂ ਇਹ ਤੋਂ ਪੁੱਛ ਰਿਹਾ ਹੁੰਦਾ ਹੈ ਕਿ ਤੂੰ ਕਿੱਥੇ ਸੀ, ਤਾਂ ਫਿਰ ਹਨੀ ਨੇ ਇਹਨੂੰ ਫਿਰ ਚੱਕ ਕੇ ਹੀ ਲੈ ਕੇ ਆਇਆ, ਫਿਰ ਪੂਰਾ ਪਲੇਟਫਾਰਮ ਸਾਰੇ ਕ੍ਰੋਸ ਕੀਤੇ, ਚੱਕ ਕੇ ਹੀ ਲੈ ਕੇ ਗਿਆ ਇਹਨੂੰ ਕਾਰ ਤੱਕ ਲੈ ਕੇ ਆਇਆ, ਫਿਰ ਇਹਨੂੰ ਦਵਾਈ ਦਿੱਤੀ, ਮੈਡੀਸਿਨ ਜਿਹੜੀ ਇਹਦੀ ਚੱਲ ਰਹੀ ਸੀਗੀ ਅੱਪੂ ਦੀ ਉਹ ਦਿੱਤੀ। ਅਤੇ ਫਿਰ ਮੈਨੂੰ ਵੀ ਇੱਦਾਂ ਮਿਲਿਆ ਜਿੱਦਾਂ ਮੈਨੂੰ ਪਤਾ ਨਹੀਂ ਕਿੰਨੇ ਸਾਲਾਂ ਤੋਂ ਜਾਣਦਾ ਹੁੰਦਾ ਹੈ, ਫਸਟ ਟਾਈਮ ਮਿਲਿਆ ਨਾਲੇ ਮੈਨੂੰ ਅੱਪੂ। ਅਤੇ ਫਿਰ ਆਪਾਂ ਇਹਨੂੰ ਫਿਰ ਇੱਦਾਂ ਦਿੱਲੀ ਤੋਂ ਫਿਰ ਘਰ ਲੈ ਆਏ, ਕਾਰ 'ਚ ਸੌਂ ਕੇ ਆਇਆ ਫਿਰ, ਕਿਉਂਕਿ ਇਹਨੇ ਮੈਡੀਸਿਨ ਲਿੱਤੀ ਹੋਈ ਸੀ, ਦਹੀਂ ਖਿਲਾਇਆ ਸੀ ਇਹਨੂੰ ਰਸਤੇ 'ਚ ਅਸੀਂ। ਫਿਰ ਘਰ ਆਇਆ, ਘਰ ਆ ਕੇ ਫਿਰ ਨੈਕਸਟ ਡੇ ਤੋਂ ਅਸੀਂ ਇਹਦਾ ਟ੍ਰੀਟਮੈਂਟ ਸਟਾਰਟ ਕਰਵਾ ਤਾ ਸੀ ਬਾਈ 'ਚ ਡਿਸਪੈਂਸਰੀ, ਅਤੇ ਉਹਨਾਂ ਨੇ ਕਿਹਾ ਕਿ ਐਲਰਜੀ ਕਿਆ, ਹੋਰ ਕੁਛ ਨਹੀਂ ਹੈ। ਫਿਰ ਟ੍ਰੀਟਮੈਂਟ ਕਰਵਾਇਆ ਇਹਦਾ, ਹਫ਼ਤਾ ਫਿਰ ਉੱਥੇ ਟ੍ਰੀਟਮੈਂਟ ਚੱਲਿਆ, 1 ਵੀਕ, ਫਿਰ ਇਹ ਠੀਕ ਹੋ ਗਿਆ ਸੀ ਬਿਲਕੁਲ। ਅਤੇ ਫਿਰ ਆਪਾਂ ਇਹਦਾ ਨਾਮ ਅਸੀਂ ਚੇਂਜ ਕੀਤਾ, ਅਸੀਂ ਕੱਲੂ ਨਹੀਂ ਰੱਖਣਾ, ਕੱਲੂ ਦਾ ਮਤਲਬ ਕਲਯੁੱਗ, ਫਿਰ ਅਸੀਂ ਨਾਮ ਚੇਂਜ ਕੀਤਾ ਕਿ ਥੋੜ੍ਹਾ ਫੈਮੀਲੀਅਰ ਹੋਵੇ ਇਹਨੂੰ, ਸੋਚਿਆ ਕੋਈ ਇੱਦਾਂ ਦਾ ਨਾਮ ਰੱਖਦੇ ਹਾਂ ਕਿ ਥੋੜ੍ਹਾ ਇਹਨੂੰ ਫੈਮੀਲੀਅਰ ਹੋਵੇ, ਇਹਨੇ ਸੁਣਿਆ ਹੋਵੇ ਪਹਿਲਾਂ, ਹੈ ਨਾ। ਤਾਂ ਫਿਰ ਅਸੀਂ ਅੱਪੂ ਰੱਖਤਾ ਨਾਮ ਇਹਦਾ, ਅੱਪੂ ਕ੍ਰਿਸ਼ਨਾ ਉੱਥੇ ਘੋੜੇ ਹੁੰਦੇ ਸੀ ਇਹਦੇ ਫਰੈਂਡ, ਅਤੇ ਇਹਨੇ ਸੁਣਿਆ ਸੁਣ ਰੱਖਿਆ ਸੀ ਇਹ ਨਾਮ, ਤਾਂ ਫਿਰ ਅਸੀਂ ਇਸ ਲਈ ਇਹਦਾ ਨਾਮ ਅੱਪੂ ਰੱਖਤਾ, ਕੱਲੂ ਤੋਂ ਅੱਪੂ ਹੋਇਆ ਇਹ। ਇੱਦਾਂ ਅੱਪੂ ਆਇਆ ਸਾਡੇ ਘਰ, ਅਤੇ ਜਦੋਂ ਦੀ ਸਾਡੇ ਘਰ ਟੱਫੀ ਆਈ ਆ ਉਦੋਂ ਤੋਂ ਹੀ ਸਾਡਾ ਨਾ ਮਤਲਬ ਕਿ ਵੇ ਆਫ ਥਿੰਕਿੰਗ ਚੇਂਜ ਹੋ ਗਿਆ, ਐਨੀਮਲਸ ਨਾਲ ਸਾਨੂੰ ਹੋਰ ਜ਼ਿਆਦਾ ਪਿਆਰ ਹੋ ਗਿਆ, ਅਤੇ ਨਾਲੇ ਦਇਆ ਭਾਵਨਾ ਸਾਡੇ ਘਰ ਦੇ ਅੰਦਰ ਇੰਨੀ ਜ਼ਿਆਦਾ, ਸਿਰਫ ਸਾਡੇ ਘਰ 'ਚ ਹੀ ਨਹੀਂ ਹੈ, ਸਾਡੇ ਜਿੰਨੇ ਵੀ ਰਿਲੇਟਿਵਸ ਹੈ ਨਾ, ਜਿੰਨੇ ਵੀ ਰਿਲੇਟਿਵਸ ਹੈ, ਸਾਰਿਆਂ ਦੇ ਘਰ ਡੋਗਸ, ਸਾਰਿਆਂ ਦੇ ਘਰ। ਅਤੇ ਜਿ ਸ਼ਿਵਾਨੀ ਆਈ ਹੈ ਨਾ, ਅੱਜ ਆਈ ਸੀ, ਇਹਦੇ ਘਰ ਵੀ ਡੋਗ ਹੈ, ਇਹਨਾਂ ਦਾ ਵੀ ਟਾਈਸਨ ਪਹਿਲਾਂ ਸੀਗਾ, ਟਫੀ ਤੋਂ 1 ਸਾਲ ਛੋਟਾ ਸੀ ਟਾਈਸਨ, ਅਤੇ ਉਹਦੀ ਵੀ ਡੈਥ ਹੋ ਗਈ ਸੀਗੀ, ਲਾਸਟ ਈਅਰ ਹੀ ਹੋਈ, ਉਹਨੂੰ ਕੈਂਸਰ ਹੋ ਗਿਆ ਸੀ, ਉਹਦੀ ਵੀ ਲਾਸਟ ਈਅਰ ਟੂ ਲਾਸਟ। ਫਿਰ ਦੂਸਰਾ, ਫਿਰ ਸਾਡੇ ਮੇਰੇ ਭੂਆ ਜੀ ਆ, ਉਹਨਾਂ ਦੇ ਘਰ ਵੀ ਡੋਗ ਹੈ ਬਰੂਨੋ, ਅਤੇ ਮੇਰੇ ਨੰਗਲ ਵਾਲੇ ਭੂਆ, ਉਹਨਾਂ ਦੇ ਘਰ ਵੀ ਡੋਗ ਹੈ, ਸਾਰੇ ਮਤਲਬ ਜਿੰਨੇ ਵੀ ਸਾਡੇ ਰਿਲੇਟਿਵਸ ਹਨ ਸਾਰਿਆਂ ਦੇ ਘਰ ਡੋਗ ਹੈ, 1-2 ਡੋਗਸ ਹੈਗੇ ਹੀ ਆ ਸਾਰਿਆਂ ਦੇ ਘਰ, ਮਤਲਬ ਇੰਨਾ ਜ਼ਿਆਦਾ ਪਿਆਰ ਹੈ ਸਾਨੂੰ ਐਨੀਮਲਸ ਨਾਲ, ਇਕੱਲੇ ਡੋਗਸ ਨਾਲ ਹੀ, ਸਾਰੇ ਜਿਹੜੇ ਵੋਇਸਲੈਸ ਕ੍ਰੀਚਰਸ ਹੈ ਸਾਰਿਆਂ ਨਾਲ ਬਹੁਤ ਜ਼ਿਆਦਾ ਪਿਆਰ ਹੈ। ਅਤੇ ਬਸ ਇਹ ਸੀਗੀ ਅੱਪੂ ਮਾਈਲ ਦੀ ਸਟੋਰੀ, ਇੱਦਾਂ ਹੈ ਅੱਪੂ ਦੇ ਮਾਈਲੀ ਸਾਡੇ ਘਰ ਟੱਫੀ ਦੇ ਥਰੂ, ਟੱਫੀ ਦੇ ਕਰਕੇ ਸਾਡੇ ਕੋਲ ਮਾਈਲੀ ਆਈ, ਅਤੇ ਟੱਫੀ ਦੀ ਜਦੋਂ ਡੈਥ ਹੋਈ ਫਿਰ ਉਸ ਤੋਂ ਬਾਅਦ ਆਇਆ ਸਾਡੇ ਕੋਲ ਅੱਪੂ ਜੁਲਾਈ 'ਚ। ਅਤੇ ਸੋ ਇਹ ਸੀ ਅੱਪੂ ਮਾਈਲੀ ਦੀ ਸਟੋਰੀ, ਆਈ ਹੋਪ ਤੁਹਾਨੂੰ ਅੱਛੀ ਲੱਗੀ ਹੋਏਗੀ, ਇੰਸਪੀਰੇਸ਼ਨਲ ਲੱਗੀ ਹੋਏਗੀ। ਅਤੇ ਹੁਣ ਕਰਦੇ ਹਾਂ ਅਸੀਂ ਵਲੋਗ ਦਾ ਐਂਡ, ਅਤੇ ਅੱਜ ਦਾ ਦਿਨ ਬਹੁਤ ਅੱਛਾ ਰਿਹਾ, ਭੂਆ ਜੀ ਆਏ ਹੋਏ ਸੀ ਘਰ, ਮੇਰੀ ਕਜ਼ਨ ਆਈ ਹੋਈ ਸੀ, ਅਤੇ ਆਪਾਂ ਬਹੁਤ ਅੱਛਾ ਟਾਈਮ ਸਪੈਂਡ ਕੀਤਾ, ਮੈਂ ਵਲੋਗ ਨਹੀਂ ਸ਼ੂਟ ਕਰ ਪਾਈ ਜ਼ਿਆਦਾ, ਅਤੇ ਲੇਕਿਨ ਬਹੁਤ ਅੱਛਾ ਟਾਈਮ ਸਪੈਂਡ ਹੋਇਆ ਅੱਜ ਵੀ। ਅਤੇ ਹੁਣ ਲੱਗੇ ਹਾਂ ਆਪਾਂ ਥੋੜ੍ਹੀ ਦੇਰ ਤੱਕ ਸੌਣ, ਕਿਉਂਕਿ ਰਾਤ ਹੋ ਗਈ ਹੈ ਕਾਫੀ। ਚਲੋ ਠੀਕ ਹੈ, ਆਈ ਹੋਪ ਤੁਹਾਨੂੰ ਇਹ ਵਲੋਗ ਅੱਛਾ ਲੱਗਿਆ ਹੋਏਗਾ, ਅਤੇ ਹੁਣ ਕੱਲ੍ਹ ਨੂੰ ਮਿਲਦੇ ਹਾਂ ਆਪਾਂ। ਗੁੱਡ ਨਾਈਟ, ਸਵੀਟ ਡ੍ਰੀਮਸ, ਟੇਕ ਕੇਅਰ, ਐਂਡ ਡੂ ਲਾਈਕ, ਸ਼ੇਅਰ ਐਂਡ ਕਮੈਂਟ ਆਰ ਯੂਟਿਊਬ ਚੈਨਲ ਮਾਈਲੀ ਅੱਪੂ ਵਲੋਗਸ, ਅਤੇ ਚੈਨਲ ਨੂੰ ਜ਼ਰੂਰ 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 ਸਬਸਕ੍ਰਾਈਬ ਕਰ ਦਿਓ। ਥੈਂਕ ਯੂ ਸੋ ਮੱਚ।